ਚੰਡੀਗੜ੍ਹੀਆਂ ਦੇ ਵਿੱਚ ਛੋਟੇ ਨੰਬਰਾਂ ਦਾ ਕਰੇਜ਼ ਸਿਰ ਚੜ੍ਹ ਕੇ ਬੋਲ ਰਿਹਾ। ਦੱਸ ਦਈਏ ਕਿ ਗੱਡੀ ਨਾਲੋਂ ਵੀ ਮਹਿੰਗੇ ਉਹਨਾਂ ਦੇ ਵੱਲੋਂ VIP ਨੰਬਰ ਖਰੀਦੇ ਗਏ ਨੇ। ਦੱਸ ਦਈਏ ਕਿ 0001 ਨੰਬਰ ਦੇ ਲਈ 16.5 ਲੱਖ ਰੁਪਏ ਖਰਚ ਕਰ ਦਿੱਤੇ ਨੇ। ਤਾਂ ਚੰਡੀਗੜ੍ਹੀਆਂ ਦੇ ਵਿੱਚ ਫੈਂਸੀ ਨੰਬਰਾਂ ਦਾ ਕਰੇਜ਼ ਹੈ। ਰਜਿਸਟਰਿੰਗ ਅਤੇ ਲਾਇਸੈਂਸਿੰਗ ਅਥਾਰਟੀ ਨੇ ਨਵੀਂ ਸੀਰੀਜ਼ CH01CW ਦੇ ਫੈਂਸੀ ਨੰਬਰਾਂ ਦੀ ਨਿਲਾਮੀ ਕੀਤੀ ਹੈ ਅਤੇ 0001 ਨੰਬਰ 16.5 ਲੱਖ ਰੁਪਏ ਦਾ ਵਿਕਿਆ। ਜੀ ਹਾਂ, ਦੱਸ ਦਈਏ ਕਿ ਉੱਥੇ 0000 ਨੂੰ ਦੂਸਰੇ ਨੰਬਰ 'ਤੇ ਸਭ ਤੋਂ ਮਹਿੰਗਾ ਨੰਬਰ ਰਿਹਾ, ਜਿਸਦੇ ਲਈ ਇੱਕ ਵਿਅਕਤੀ ਦੇ ਵੱਲੋਂ 10 ਲੱਖ ਰੁਪਏ ਲਗਾ ਦਿੱਤੇ ਗਏ ਨੇ। ਅਥਾਰਟੀ ਨੇ ਕੁੱਲ 499 ਫੈਂਸੀ ਨੰਬਰ ਵੇਚੇ ਸੀ। ਰਜਿਸਟਰਿੰਗ ਅਤੇ ਲਾਇਸੈਂਸਿੰਗ ਅਥਾਰਟੀ ਨੇ ਇਸ ਨਿਲਾਮੀ ਦੇ ਜ਼ਰੀਏ 2,26,00,000 ਰੁਪਏ ਕਮਾਏ ਨੇ। ਉੱਥੇ ਜੇਕਰ ਹੋਰ ਨੰਬਰਾਂ ਦੀ ਗੱਲ ਕੀਤੀ ਜਾਵੇ ਤਾਂ 0005 ਯਾਨੀ ਕਿ ਇਹ ਨੰਬਰ ਜੋ ਹੈ 9,98,000 ਦਾ ਵਿਕਿਆ। ਉੱਥੇ 0007 ਦੀ ਗੱਲ ਕੀਤੀ ਜਾਵੇ ਤਾਂ 7,07,000 ਰੁਪਏ ਦਾ ਵਿਕਿਆ। 0003 6,01,000 ਰੁਪਏ ਦਾ ਵਿਕਿਆ। 0002 ਜੋ ਕਿ ਸਭ ਤੋਂ VIP ਨੰਬਰ ਮੰਨਿਆ ਜਾਂਦਾ, ਉਸਦੇ ਲਈ ਇੱਕ ਵਿਅਕਤੀ ਦੇ ਵੱਲੋਂ 5,25,000 ਰੁਪਏ ਖਰਚ ਕਰ ਦਿੱਤੇ ਗਏ ਨੇ। 0008 ਦੇ ਲਈ 4,15,000, 0033 ਦੇ ਲਈ ਇੱਕ ਵਿਅਕਤੀ ਦੇ ਵੱਲੋਂ 3,15,000 ਰੁਪਏ, ਉੱਥੇ 0006 ਦੇ ਲਈ 3,00,000 ਰੁਪਏ ਅਤੇ 0015 ਦੇ ਲਈ 2,76,000 ਰੁਪਏ ਖਰਚ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਇਸ ਨਿਲਾਮੀ ਦੇ ਜ਼ਰੀਏ ਜੋ ਚੰਡੀਗੜ੍ਹ ਦੇ ਵਿੱਚ ਰਜਿਸਟਰਿੰਗ ਅਤੇ ਲਾਇਸੈਂਸਿੰਗ ਅਥਾਰਟੀ ਹੈ, ਉਸਦੇ ਵੱਲੋਂ 2,26,00,000 ਰੁਪਏ ਕਮਾਏ ਗਏ ਨੇ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਚੰਡੀਗੜ੍ਹੀਆਂ ਦੇ ਸਿਰ ਦੇ ਉੱਤੇ ਚੜ੍ਹ ਕੇ VIP ਨੰਬਰਾਂ ਦਾ ਕਰੇਜ਼ ਬੋਲਦਾ ਹੈ। ਇਸ ਤੋਂ ਪਹਿਲਾਂ ਵੀ ਜਦੋਂ ਉਹਨਾਂ ਦੇ ਵੱਲੋਂ ਨਿਲਾਮੀ ਕੀਤੀ ਗਈ ਸੀ ਤਾਂ ਉਦੋਂ ਲੱਖਾਂ ਰੁਪਏ VIP ਨੰਬਰਾਂ ਦੇ ਉੱਤੇ ਖਰਚ ਕਰ ਦਿੱਤੇ ਗਏ ਸੀ। ਪਰ ਇਸ ਵਾਰੀ ਜੋ ਨਵੀਂ ਸੀਰੀਜ਼ ਆਈ ਹੈ CH01CW ਦੇ ਫੈਂਸੀ ਨੰਬਰਾਂ ਦੀ ਨਿਲਾਮੀ ਕੀਤੀ ਗਈ ਸੀ, ਜਿਸਦੇ ਵਿੱਚ 0001 ਯਾਨੀ ਕਿ CH01CW 0001 ਨੰਬਰ ਜੋ ਹੈ ਉਹ 16.5 ਲੱਖ ਦਾ ਵਿਕਿਆ।